ਵਾਹਿਗੁਰੂ ਜੀ ਅੱਜ 5 ਜੂਨ ਹੈ ਔਰ ਕੋਵਿਡ ਕੇਅਰ ਸੈਂਟਰ ਸੈਕਟਰ 69 ਮੋਹਾਲੀ ਦੇ ਵਿੱਚ ਜੋ ਵੀਡੀਓ ਤੁਸੀਂ ਅੱਗੇ ਭੇਜੇ ਉਹਦੇ ਕਰਕੇ ਇੱਥੇ 52 ਮਰੀਜ਼ ਹਾਲੇ ਤੱਕ ਆ ਚੁੱਕੇ ਹੈ ਜਿਸ ਦੇ ਵੱਲੋਂ 33 ਮਰੀਜ਼ ਠੀਕ ਹੋ ਕੇ ਜਾ ਚੁੱਕੇ ਹੈ ਔਰ ਸਾਰੇ ਮਰੀਜ਼ ਜੋ ਤੁਸੀਂ ਪਿੱਛੇ ਦੇਖੋਗੇ ਨਾ ਵਿਦਆਊਟ ਆਕਸੀਜਨ ਨੇ ਇਹ ਸਾਰਾ ਸਹਿਯੋਗ ਤੁਸੀਂ ਔਨਲਾਈਨ ਸੇਵਾ ਕੀਤੀ ਤਾਂ ਇਹ 52 ਲੋਕਾਂ ਨੇ ਆ ਕੇ ਸੇਵਾ ਦਾ ਲਾਭ ਉਠਾਇਆ ਟੋਟਲ ਫ੍ਰੀ ਆਫ ਕੋਸਟ ਤੁਹਾਡੇ ਤੋਂ ਹੱਥ ਜੋੜ ਕੇ ਬੇਨਤੀਆਂ ਨੇ ਇਸ ਵੀਡੀਓ ਨੂੰ ਅੱਗੇ ਭੇਜ ਦਿਉ ਕਿਉਂ ਭੇਜੋ ਉਹ ਵੀ ਦੱਸ ਦਿੰਦਾ ਤੁਹਾਡਾ ਸੇਵਾ ਸਹਿਯੋਗ ਬਹੁਤ ਜ਼ਿਆਦਾ ਇੰਪੋਰਟੈਂਟ ਹੈ ਹੱਥ ਜੋੜ ਕੇ ਬੇਨਤੀਆਂ ਨੇ ਔਨਲਾਈਨ ਸੇਵਾ ਕਰਨੀ ਬਿਲਕੁਲ ਨਾ ਭੁੱਲਿਓ ਕਿਉਂਕਿ ਕਮਿੰਗ 8-9-10 ਜੂਨ ਨੂੰ ਟੋਟਲ ਫ੍ਰੀ ਆਫ ਕੋਸਟ ਵੈਕਸੀਨ ਵੀ ਸੇਵਾ ਕਰਨ ਲੱਗੀ ਹੈ ਸੰਗਤ ਇਹ ਅਕਾਲ ਪੁਰਖ ਦੀ ਸੰਗਤ ਹੈ ਜਿਹੜੀ ਸਾਰੀ ਕਰ ਰਹੀ ਹੈ 8 ਔਰ 9 ਜੂਨ ਨੂੰ 18-44 ਸਾਲ ਦੇ ਬੰਦਿਆਂ ਨੂੰ ਲੱਗਣੀਆਂ ਨੇ ਵੈਕਸੀਨ ਔਰ 10 ਤਰੀਕ ਨੂੰ 44 ਸਾਲ ਤੋਂ ਉੱਪਰ ਦੇ ਬੰਦਿਆਂ ਨੂੰ ਵੈਕਸੀਨ ਲੱਗਣੀ ਹੈ ਨਾ ਸੋ ਕਿਰਪਾ ਕਰਕੇ ਸੰਗਤ ਜੀ ਵੀਡੀਓਜ਼ ਅੱਗੇ ਭੇਜੋਗੇ ਤਾਂ ਸੰਗਤ ਨੂੰ ਚੱਲਣਾ ਪਤਾ ਕਿ ਸੈਕਟਰ 69 ਕੋਵਿਡ ਕੇਅਰ ਸੈਂਟਰ ਜੋ ਕਿ ਸੰਗਤ ਦੇ ਸਹਿਯੋਗ ਦੇ ਨਾਲ ਚੱਲ ਰਿਹਾ ਉੱਥੇ ਵੈਕਸੀਨੇਸ਼ਨ ਵੀ ਸ਼ੁਰੂ ਕਰਤੀ ਹੈ ਉਹਨਾਂ ਨੇ ਇਹ ਤੁਸੀਂ ਦੱਸਣਾ ਲੋਕਾਂ ਨੂੰ ਕਿਵੇਂ ਦੱਸਣਾ ਵੀਡੀਓਜ਼ ਅੱਗੇ ਭੇਜ ਕੇ ਅੱਜ ਸਿਰਫ 5 ਜੂਨ ਹੈ 3 ਦਿਨ ਬਾਅਦ ਇਹ ਸੇਵਾ ਸ਼ੁਰੂ ਹੋਣ ਲੱਗੀ ਹੈ ਰੋਜ਼ 200 ਬੰਦਿਆਂ ਨੂੰ ਵੈਕਸੀਨ ਲੱਗਣੀ ਹੈ ਸਵੇਰੇ 11 ਵਜੇ ਸਿਰਫ ਆਧਾਰ ਕਾਰਡ ਲੈ ਕੇ ਆਉਣਾ ਨਥਿੰਗ ਐਲਸ ਸੰਗਤ ਨੂੰ ਹੱਥ ਜੋੜ ਕੇ ਬੇਨਤੀਆਂ ਨੇ ਵੀਡੀਓਜ਼ ਅੱਗੇ ਭੇਜੋ ਵੈਕਸੀਨੇਸ਼ਨ ਬਹੁਤ ਸਲੋਅ ਚੱਲ ਰਹੀ ਹੈ ਵੈਕਸੀਨੇਸ਼ਨ ਬਹੁਤ ਜ਼ਰੂਰੀ ਹੈ ਤੁਹਾਨੂੰ ਪਤਾ ਹੈ 13,450 ਕਰੋੜ ਦੇ ਵਿੱਚ ਸੈਂਟਰਲ ਵਿਸਟਾ ਜਿਹੜੀ ਬਿਲਡਿੰਗ ਹੈ ਨਾ ਉਹਦਾ ਬਜਟ ਹੈ ਜਿਸ ਦੇ ਨਾਲ 45 ਕਰੋੜ ਲੋਕਾਂ ਨੂੰ 45 ਕਰੋੜ ਲੋਕਾਂ ਨੂੰ ਵੈਕਸੀਨ ਲਗਾਈ ਜਾ ਸਕਦੀ ਸੀ ਇੰਡੀਆ ਦੇ ਬਟ ਉਹ 13,450 ਕਰੋੜ ਦੀ ਜਿਹੜੀ ਬਿਲਡਿੰਗ ਹੈ ਨਾ ਉਹ ਖੜੀ ਕਰਨੀ ਲਾਜ਼ਮੀ ਹੈ ਉਹ ਤਾਂ ਜ਼ਰੂਰੀ ਹੈ ਆ 45 ਕਰੋੜ ਨੂੰ ਵੈਕਸੀਨ ਬਾਅਦ 'ਚ ਲਵਾ ਦਾਂਗੇ ਵੈਸਟਰਨ ਕੰਟਰੀਆਂ ਦੇ ਵਿੱਚ ਵਿਦਆਊਟ ਮਾਸਕ ਘੁੰਮਣ ਲੱਗ ਗਏ ਲੋਕ ਇੱਥੇ ਸਾਨੂੰ ਛੁਟਕਾਰਾ ਨਹੀਂ ਮਿਲ ਰਿਹਾ ਕਰੋਨਾ ਤੋਂ ਸੋ ਸੰਗਤ ਜੀ ਪਲੀਜ਼ ਵੀਡੀਓਜ਼ ਅੱਗੇ ਭੇਜੋ 13,450 ਕਰੋੜ ਦੇ ਵਿੱਚ 1 ਕਰੋੜ ਤੋਂ ਵੱਧ ਆਕਸੀਜਨ ਸਿਲੰਡਰ ਖਰੀਦੇ ਜਾ ਸਕਦੇ ਸੀ ਪਤਾ ਤੁਹਾਨੂੰ ਮੇਰੇ ਖਿਆਲ ਨਾਲ ਯੂਪੀ ਦੀ ਜੋ ਪਾਪੂਲੇਸ਼ਨ ਹੈ 22-24 ਲੱਖ ਰੁਪਏ ਬੰਦੇ ਹੈ 22-24 ਲੱਖ ਰੁਪਏ ਯੂਪੀ ਦੀ ਪਾਪੂਲੇਸ਼ਨ ਹੈ ਜਿੱਥੇ ਪੇਸ਼ੈਂਟ ਜੋ ਪਬਲਿਕ ਹੈਲਥ ਕੇਅਰ ਸਿਸਟਮ ਹੈ ਬੁਰੀ ਤਰ੍ਹਾਂ ਤਹਿਸ ਨਹਿਸ ਹੈ ਉੱਥੇ ਉਹਨਾਂ ਨੂੰ ਡਬਲ ਸ਼ੋਟ ਡਬਲ ਡੋਜ਼ ਲਗਾਈ ਜਾ ਸਕਦੀ ਸੀਗੀ ਸਿਰਫ ਕੁਛ ਲੱਖ ਰੁਪਏ ਦੇ ਵਿੱਚ ਬਟ ਨਹੀਂ ਸੈਂਟਰਲ ਵਿਸਟਾ ਪ੍ਰੋਜੈਕਟ ਇੰਪੋਰਟੈਂਟ ਹੈ ਗਵਰਨਮੈਂਟਸ ਲਈ ਨਾ ਸਰਕਾਰਾਂ ਨੇ ਤਾਂ ਹੱਥ ਖੜੇ ਕਰਤੇ ਹੈ ਚਾਹੇ ਉਹ ਸੈਂਟਰਲ ਗਵਰਨਮੈਂਟ ਹੈ ਚਾਹੇ ਉਹ ਸਟੇਟ ਗਵਰਨਮੈਂਟਸ ਨੇ ਇਹ ਸੰਗਤ ਜੀ ਤੁਸੀਂ ਹੋ ਜਿਸ ਜੋ ਇਸ ਸੇਵਾ ਸਹਿਯੋਗ ਦੇ ਵਿੱਚ ਹਿੱਸਾ ਪਾਉਣ ਲੱਗੇ ਹੋ ਸੋ ਕਿਰਪਾ ਕਰਕੇ ਕਮਿੰਗ 8th, 9th, 10th ਫ੍ਰੀ ਵੈਕਸੀਨ ਸ਼ੁਰੂ ਹੋਣ ਲੱਗੀਆਂ ਨੇ ਕੋਵਿਡ ਕੇਅਰ ਸੈਂਟਰ ਸੈਕਟਰ 69 ਦੇ ਵਿੱਚ ਸਵੇਰੇ 11 ਵਜੇ ਹੱਥ ਜੋੜ ਕੇ ਬੇਨਤੀਆਂ ਵੀਡੀਓ ਅੱਗੇ ਭੇਜੋ ਤਾਂ ਸੰਗਤ ਨੂੰ ਚੱਲੇਗਾ ਪਤਾ ਅੱਜ ਸਿਰਫ 5 ਤਰੀਕ ਹੈ ਸੇਵਾ ਦੇ ਵਿੱਚ ਤੁਹਾਡੇ ਸਹਿਯੋਗ ਦੀ ਵੀ ਲੋੜ ਹੈ ਨੰਬਰ ਉਹੀ ਹੈ 98-141-19-214 ਜੇ ਇਹ ਨਾ ਮਿਲੇ ਕਿਉਂਕਿ ਤੁਸੀਂ ਪਿਛਲੀ ਵਾਰ ਔਨਲਾਈਨ ਸੇਵਾ ਬਹੁਤ ਵਧੀਆ ਕੀਤੀ ਸੀ ਸੰਗਤ ਨੇ ਬਹੁਤ ਰੋਜ਼ 3-4 ਹਜ਼ਾਰ ਕੌਲਾਂ ਆਉਂਦੀ ਸੀ ਤਾਂ ਅਲਟਰਨੇਟ ਨੰਬਰ ਇਹ ਆ 9041922099 ਮੈਂ ਰਿਪੀਟ ਕਰ ਰਿਹਾ 9041922099 ਪਿਛਲਾ ਨੰਬਰ ਤੁਹਾਨੂੰ ਪਤਾ ਹੀ ਹੈ ਪਲੀਜ਼ ਵਾਹਿਗੁਰੂ ਵੀਡੀਓਜ਼ ਅੱਗੇ ਭੇਜੋ ਸ਼ਹਿਰ ਨੂੰ ਲੋੜ ਹੈ ਸੰਗਤ ਜੀ ਲੋੜ ਹੈ ਗਰੀਬ ਬੰਦਿਆਂ ਨੂੰ ਲੋੜ ਹੈ ਪਹਿਲੇ ਜਿਹੜੇ 200 ਬੰਦੇ ਆਇਆ ਕਰਨਗੇ ਉਹਨਾਂ ਨੂੰ ਵੈਕਸੀਨ ਲੱਗੇਗੀ ਵੈਕਸੀਨ ਹੋਰ ਪਰਚੇਸ ਕਰਨੀ ਹੈ ਸਰਕਾਰ ਨਹੀਂ ਖਰੀਦ ਰਹੀ ਸੰਗਤ ਖਰੀਦ ਕੇ ਲਾ ਰਹੀ ਹੈ ਸੰਗਤ ਚਲਾ ਰਹੀ ਹੈ ਸੰਗਤ ਇਹਨੂੰ ਚਲਾ ਰਹੀ ਹੈ ਸੰਗਤ ਦੇ ਸਹਿਯੋਗ ਦੀ ਲੋੜ ਹੈ ਸੰਗਤ ਹੀ ਵੈਕਸੀਨ ਲਵਾਏਗੀ ਸੋ ਵਾਹਿਗੁਰੂ ਹੱਥ ਜੋੜ ਕੇ ਸਾਰੀ ਸੇਵਾਵਾਂ ਦੇ ਵਿੱਚ ਸਹਿਯੋਗ ਕਰੋ